Hi guys, welcome to our YouTube channel. Please subscribe our channel. Before watching this video, today we are going to unbox the Samsung Galaxy Note Lite, Note 10 Lite phone, and we will do a little bit physical comparison of Note 10 Lite and Note 10 Plus. So let's enjoy guys. Have a nice day. Bye. ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਫੇਸਬੁੱਕ ਵਾਲਿਆਂ ਨੇ ਪਾਈਆਂ ਚਿੱਠੀਆਂ ਤੁਹਾਨੂੰ ਨਹੀਂ ਅਲਾਉਡ ਕਹਿੰਦੇ ਗੱਲਾਂ ਮਿੱਠੀਆਂ ਆ ਮੀਡੀਆ ਹੀ ਸਾਰਾ ਕਹਿੰਦੇ ਬੈਨ ਕਰਦਾ ਜੱਟੀ ਨੇ ਪੰਜਾਬ ਸਾਰਾ ਹੈਂਗ ਕਰਤਾ ਨੇ ਪੰਜਾਬ ਸਾਰਾ ਹੈਂਗ ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਫੇਸਬੁੱਕ ਵਾਲਿਆਂ ਨੇ ਪਾਈਆਂ ਚਿੱਠੀਆਂ ਤੁਹਾਨੂੰ ਨਹੀਂ ਅਲਾਉਡ ਕਹਿੰਦੇ ਗੱਲਾਂ ਮਿੱਠੀਆਂ ਮੀਡੀਆ ਹੀ ਸਾਰਾ ਕਹਿੰਦੇ ਬੈਨ ਕਰਦਾ ਜੱਟੀ ਨੇ ਪੰਜਾਬ ਸਾਰਾ ਹੈਂਗ ਕਰਤਾ ਨੇ ਪੰਜਾਬ ਸਾਰਾ ਹੈਂਗ ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਫੇਸਬੁੱਕ ਵਾਲਿਆਂ ਨੇ ਪਾਈਆਂ ਚਿੱਠੀਆਂ ਤੁਹਾਨੂੰ ਨਹੀਂ ਅਲਾਉਡ ਕਹਿੰਦੇ ਗੱਲਾਂ ਮਿੱਠੀਆਂ ਮੀਡੀਆ ਹੀ ਸਾਰਾ ਕਹਿੰਦੇ ਬੈਨ ਕਰਦਾ ਜੱਟੀ ਨੇ ਪੰਜਾਬ ਸਾਰਾ ਹੈਂਗ ਕਰਤਾ ਨੇ ਪੰਜਾਬ ਸਾਰਾ ਹੈਂਗ ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਇੰਨੇ ਜੇ ਹੋ ਗਏ ਹੁਣ ਫੈਨ ਜੱਟੀ ਦੇ ਟਿਕਟੌਕ ਹੋ ਗਏ ਹੁਣ ਬੈਨ ਜੱਟੀ ਦੇ ਫੇਸਬੁੱਕ ਵਾਲਿਆਂ ਨੇ ਪਾਈਆਂ ਚਿੱਠੀਆਂ ਤੁਹਾਨੂੰ ਨਹੀਂ ਅਲਾਉਡ ਕਹਿੰਦੇ ਗੱਲਾਂ ਮਿੱਠੀਆਂ ਮੀਡੀਆ ਹੀ ਸਾਰਾ ਕਹਿੰਦੇ ਬੈਨ ਕਰਦਾ ਜੱਟੀ ਨੇ ਪੰਜਾਬ ਸਾਰਾ ਹੈਂਗ ਕਰਤਾ ਨੇ ਪੰਜਾਬ ਸਾਰਾ